नानक दे मिशन नू लै के 13 ही 13 मिशन होस्पिटल चंडीगढ़ विच खुल्या। इस विच ना सिर्फ दवाइयाँ सस्ते रेट ते दित्तियां जा रही हैं बल्कि लोकां दा जिहड़ा ट्रीटमेंट है वह भी सस्ते रेट ते और गरीब दा फ्री विच हो रहा। ये जिहड़ा मिशन होस्पिटल है ये सैक्टर 45 चंडीगढ़ विच सैक्टर 45 च ये खुल्या। तो इस दे जिहड़े मुख सेवादार हरजीत सिंह सब्बरवाल जी साडे नाल आ उन्हां नाल गलबात करदे हां भी ये की मिशन हैगा किस तरह कामयाब होएगा लोगों की जी फ्री सेवा करे पैसे कितों आएंगे किस तरह ये फ्री सेवा करे सारिया गल् जी सब्बरवाल जी गलबात करके जानते हैं। सब्बरवाल जी पहले तो सूँ बहुत मुबारक 13 ही 13 मिशन होस्पिटल खोलिया। सत श्रीकाल जी। धन गुरु नानक साहब ने एक बड़ी प्यारी सोच एक प्यारा विजन सानू बख्श के गए सी भी जो कुछ भी है वो परमात्मा तुहाडी बख्शी दात है वो तेरा ही है और ये 13-13 करके ही वंडांगे ते साडे घरां च बख्शिशां रहमतां जिहड़ियां सतगुर बख्शणगे। उस मिशन नू लै के ये हस्पताल की आरंभता हुई है जिहदे विच सब नों वड्डी चीज़ इक है कि जिवें असीं देखदे हां कि मिडल क्लास लोअर क्लास ईवन कि अपर क्लास दे भी बंदे जो अच्छे सीनियर डॉक्टर्स कोल जो वो कंसल्टेशन भी नहीं लै सकते क्योंकि बड़ी उन्हां दी हैवी कंसल्टेशन फी होंदी है। उस दे नाल जिहड़ियां स्कैनिंग्स होंदियां ने वह बहुत महंगियां लिखते हैं दवाइयां बहुत महंगियां होंदियां ने। इस सारियां चीज़ां नूं मद्दे रखते हुए ये हस्पताल की जो आरंभता गुरु नानक साहब ने करवाई है इहदी खासियत यह है कि इहदे विच 7 डॉक्टर जिहड़े ने बहुत सीनियर डॉक्टर जिहदे चों 4 डॉक्टर एक्स PGI ने बड़े एक्सपीरियंस और सुपर स्पैशलिटी के डॉक्टर ने वो जिन्हां चों आर्थोपैडिक दे जनरल मेडिसिन दा शुगर दे डॉक्टर यूरोलॉजी दे डॉक्टर ये PGI दे डॉक्टर ने। इस तो अलावा 3 गोल्ड मेडलिस्ट डॉक्टर एक कार्डियोलॉजी दे DM कार्डियोलॉजी ते गायनोकोलॉजी दे वो भी गोल्ड मेडलिस्ट ने ते तीजे जिहड़े डॉक्टर साडे कोल ने वो स्किन दे भी डॉक्टर ने। ये इत्थे सवेर तो लैके शाम तक इन्हां दे टाइमिंग्स ने ये फ्री चैकअप इत्थे सारी संगत दा करनगे उहदे पर्ची दे भी कोई पैसे नहीं। उस उपरंत वो जो भी टैसट इत्थे लिखणगे वो सारे टैसट असीं इन्हां उस उन्हां दा अरेंजमेंट कीता गया और 113 रुपये तो अल्ट्रासाउंड इस सेंटर विच आरंभ जिहड़ा कीता गया स्टार्टिंग 113 रुपये च होएगी। MRI जो कि लेटैसट मशीन ते 3 टैक्सला की मशीन जिहड़ी है उहदे ते 1313 रुपये वो MRI की जाएगी। CT स्कैन जिहड़ा हैगा वो 313 रुपये तो स्टार्ट होएगा। ईको 713 रुपये की होएगी। इसी तरह सारे टैसटां की कीमत जिहड़ी कि आप जी मार्केट ही देखो उस तो 10वां हिस्सा ही बनता हैगा उस रेट ते ये फैसिलिटी होगी। तो सारे नाल वड्डी चीज़ जिहड़ी कि है कि आप जी जिवें पता है मार्केट दे विच दवाइयां दा जिस तरह भी सिस्टम चलता असी अंदर अपनी 13 ही 13 मेडिकोज आपां एक मिनट देख भी लीए तुहाडे नाल चलदे चलदे 13 ही 13 मेडिकोज ये शॉप जो मेडिसन की शॉप ये भी सतगुरां ने बख्श दिती है कि जो भी साडे डॉक्टर्स दवाई लिखणगे चाहे दवाई एक दवाई होए चाहे 4 दवाई होए इस स्टोर दे विच 13 रुपये पर डे दे उत्ते वो दवाई असी इत्थों स्टोर दे अंदरों ही देंगे और साडी कोशिश रहेगी। दवाई की कीमत कुछ भी हो सकती है उहदी दवाई की कीमत कुछ भी हो सकती चाहे वो पर डे की कीमत 100 रुपये होवे चाहे 200 रुपये होवे असी गुरु नानक दे मिशन दे 13 रुपये पर डे ते दवाई देंगे। ये जिहड़े लोकी तुहाडे पेशेंट आणगे तुहाडे होस्पिटल च आणगे उहनां नूं मिलेगी जां कोई बाहरों कोई किसी होर डॉक्टर नूं दिखा के आ रहा उहनूं भी दवाई मिलेगी? असी अजे इस तरह कीता जी अंदर जिहड़ियां असी 300 टाइप्स दीआं मेडिसिन जो साडे डॉक्टर्स प्रिस्क्राइब करदे ने वो असी उपलब्ध इत्थे कराईआं ने पर इन्हां दे विच्चों अगर मार्केट दे विच्च भी कुछ संगत हैगी उहनां दे भी 70% दवाई साडे कोल अवेलेबल है अगर वह भी लैंदे आ दवाई उन्हां नूं भी 13 रुपये पर डे दे हिसाब नाल मिलेगी। और सारे नाल वड्डी चीज़ जिवें एक शूगर दा पेशेंट है शूगर दे पेशेंट नूं शूगर दी दवाई भी लैनी हुंदी है मल्टीविटामिन भी लैना हुंदा है BP दी दवाई भी लैनी है ते नाल खून पतला करने वाली दवाई ये चारों दवाइया जड़िया ने सारियां दवाइया 13 रुपये पर डे असी देंगे। तो ये मिशन लैके आरंभता की गई है तो जो होस्पिटल देखना हो हाँ जी ये जो जो इन हाउस साढ़े को फैसिलिटीज ने असी तुहानू हुण लैके चलने असी जो लेटेस्ट डिजिटल एक्सरे ये असी अंदर नवा डिजिटल एक्सरे असी इत्थे इंस्टॉल किया ये भी एक्सरे जिहड़ा 113 रुपये
टॉप क्वालिटी का एक्सरे जिहड़ा ये अंदर ही फैसिलिटी इहदी अवेलेबल होएगी, किसी भी चीज़ का एक्सरे आप जी इत्थे करा सकते हो। और सारे नालों वड्डी चीज़ है जो भी फैसिलिटी साडे इत्थे हैगी, जो गरीब बंदे होणगे उहनां दा टोटल दवाइयां भी फ्री, कंसल्टेशन भी फ्री, तो उन्हां दे टेस्ट भी फ्री इत्थों कीते जाणगे। ते सबरवाल जी होर की फैसिलिटीज़ हैगी है, जिदा हुण असीं दवाइयां दी उह देख ली है, ਤੇ ਐਕਸਰੇ ਮਸ਼ੀਨ ਵੀ ਦੇਖ ਲਈ ਆ, ਹੋਰ ਜਿਹੜੇ ਕਹਿੰਦੇ ਜਿੱਦਾਂ ਬਲੱਡ ਯੂਰੀਨ ਹੋਰ ਜਿਹੜੇ ਟੈਸਟ ਤੋਂ ਇਲਾਵਾ ਸਾਡੇ ਅਸੀਂ ਕੰਪਲੀਟ ਲੈਬੋਰਟਰੀ ਜਿਹੜੀ ਹੈ ਉਹ ਅੰਦਰ ਸੈਟਅਪ ਅਸੀਂ ਆਪ ਹੀ ਲਗਾਇਆ ਜੀ ਇੱਥੇ, ਜਿਹਦੇ ਵਿੱਚ ਕੁਛ ਮਸ਼ੀਨਾਂ ਅਸੀਂ ਇੰਸਟੈਂਟ ਲਗਾਈਆਂ ਹੋਈਆਂ ਵੀ ਕੁਛ ਜਿਹੜੇ ਟੈਸਟ ਨੇ ਵੀ ਲਿਖੋ ਅਤੇ ਦੂਜੇ ਦਿਨ ਟੈਸਟ ਕਰਾਓ, ਤੀਜੇ ਦਿਨ ਡਾਕਟਰ ਕੋਲ ਆਉਣਾ, ਉਹ ਮਸ਼ੀਨਾਂ ਵੀ ਇੱਥੇ ਇੰਸਟਾਲ ਕਰ ਦਿੱਤੀਆਂ। ਔਰ ਸਾਡਾ ਬੇਸ ਦੂਜਾ ਹਸਪਤਾਲ ਜਿਹੜਾ ਗੁਰੂ ਕਾ ਲੰਗਰ ਆਈ ਹੋਸਪਿਟਲ ਸੈਕਟਰ 18, ਉੱਥੇ ਫੁੱਲ ਫਲੈਜ ਲੈਬੋਰਟਰੀ ਹੈ, ਇੱਥੋਂ ਸੈਂਪਲ ਜਾ ਕੇ ਉੱਥੋਂ ਪ੍ਰੋਪਰ ਟੈਸਟ ਹੋ ਕੇ ਡਾਕਟਰਾਂ ਦੇ ਸਾਈਨ ਹੋ ਕੇ ਉਹ ਈਵਨਿੰਗ 'ਚ ਸਾਰੇ ਟੈਸਟ ਜਿਹੜੇ ਇੱਥੇ ਆ ਜਾਂਦੇ ਨੇ। ਇਸ ਤੋਂ ਇਲਾਵਾ ਇਹਦੇ ਵਿੱਚ ਜੋ ਹੋਰ ਫੈਸਿਲਿਟੀ, ਅਲਟਰਾਸਾਊਂਡ ਇੱਕੋ ਅਤੇ TMT, ਜਿਨ੍ਹਾਂ ਦੇ ਅਲਟਰਾਸਾਊਂਡ ਵੀ ਦੀ ਫੈਸਿਲਿਟੀ ਇਨ ਹਾਊਸ ਸਾਡੇ ਕੋਲ ਹੈ, ਅਤੇ ਇੱਕੋ TMT ਉਹ ਵੀ ਸਾਡੇ ਕੋਲ ਇਨ ਹਾਊਸ ਨੇ। ਇੱਕ ਦੇਖਣਾ ਜਰਾ ਪੇਸ਼ੈਂਟ ਹੈ, ਹਾਂ ਆ ਜਾਓ, ਇਹ ਆਪ ਜੀ ਨੂੰ ਦਿਖਾਉਂਦੇ ਹਾਂ, ਲਾਈਟ ਜਗਾਓ। ਇਹ ਸਾਡੇ ਕੋਲ ਜੀ ਡਾਕਟਰ ਨੇਹਾ ਗਰਗ ਨੇ ਜੀ, ਸਾਡੇ ਰੇਡੀਓਲੋਜਿਸਟ ਨੇ, ਇਹ ਜਿਹੜੇ ਮੋਰਨਿੰਗ ਤੋਂ ਲੈ ਕੇ ਆਫਟਰਨੂਨ ਤੋਂ ਮਤਲਬ 3 ਵਜੇ ਤੱਕ ਇਹ ਇੱਥੇ ਅਲਟਰਾਸਾਊਂਡ ਦੀ ਫੈਸਿਲਿਟੀ ਇਹ ਇੱਥੇ ਕਰਦੇ ਨੇ। 113 ਰੁਪਏ ਤੋਂ ਅਸੀਂ ਅੱਜ ਤੋਂ ਸਟਾਰਟ ਕਰ ਦਿੱਤਾ, ਅਤੇ ਉਸ ਤੋਂ ਇਲਾਵਾ ਜਿਹੜੇ ਵੀ ਨੇ, ਪਰ ਜੋ ਵੀ ਇੱਥੇ ਵੀ ਫਿਗਰ ਹੋਏਗੀ ਜਿਹੜੇ ਦੂਸਰੀਆਂ ਸਟੱਡੀਜ਼ ਵੀ ਨੇ ਵੀ ਉਹ ਵੀ ਬਹੁਤ ਜ਼ਿਆਦਾ ਘੱਟ ਰੇਟ 'ਤੇ ਹੋਣਗੀਆਂ। ਇਹੀ ਮਸ਼ੀਨ ਦੇ ਉੱਤੇ ਈਕੋ ਅਤੇ TMT, ਉਹ ਵੀ ਜਿਹੜੇ ਹਾਰਟ ਦੇ ਟੈਸਟ ਨੇ ਆਪ ਜੀ ਦੇਖ ਰਹੇ ਹੋ, ਇਹਦੇ 'ਤੇ ਹੀ ਉਹ 3 ਵਜੇ ਤੋਂ 5 ਵਜੇ ਤੱਕ ਸਾਡੇ DMA ਕਾਰਡੀਓਲੋਜੀ ਜਿਹੜੇ ਨੇ ਉਹ ਡਾਕਟਰਸ ਇੱਥੇ ਆਉਂਦੇ ਨੇ, ਅਤੇ ਉਹ ਫੈਸਿਲਿਟੀ ਵੀ ਇਨ ਹਾਊਸ ਸਾਡੇ ਕੋਲ ਹੈ। ਇਸ ਤੋਂ ਇਲਾਵਾ 6 ਡਾਕਟਰਸ ਦੇ ਰੂਮ ਨੇ, ਜਿਵੇਂ ਆਪ ਜੀ ਦੇਖ ਰਹੇ ਹੋਗੇ ਸਾਡੇ ਇਹ ਇਸ ਟਾਈਮ ਡਾਕਟਰ ਅਸ਼ੋਕ ਅਗਰਵਾਲ ਜੀ ਇਹ ਬੈਠੇ ਹੋਏ ਹੈ, ਇਹ ਜੋ ਜਨਰਲ ਮੈਡੀਸਨ ਔਰ ਸ਼ੂਗਰ ਦੇ ਸਪੈਸ਼ਲਿਸਟ, ਇਹ ਡਾਕਟਰਸ ਬੈਠੇ ਹੈ ਇਸ ਟਾਈਮ। ਅਤੇ ਇਸ ਤੋਂ ਇਲਾਵਾ ਜਿਹੜੀ ਅਸੀਂ ਹੋਰ ਫੈਸਿਲਿਟੀਜ਼, ਇਹ ਅਸੀਂ ਫਿਜ਼ੀਓਥੈਰੇਪੀ ਦਾ ਵੀ ਇਹ ਸੈਕਸ਼ਨ ਅਸੀਂ ਇੱਕ ਬਣਾਇਆ ਹੋਇਆ, ਕਿਉਂਕਿ ਆਰਥੋ ਦੇ ਵਿੱਚ ਦੋ ਚੀਜ਼ਾਂ ਜਿਹੜੀਆਂ ਬੜੀਆਂ ਜ਼ਰੂਰੀ ਹੁੰਦੀਆਂ ਨੇ, ਪਹਿਲੀ ਇੱਕ ਉਹਦਾ ਐਕਸਰੇ, ਅਤੇ ਸੈਕਿੰਡ ਜਿਹੜਾ ਅਗਰ ਉਹਦੀ ਜਿਹੜਾ ਫਿਜ਼ੀਓਥੈਰੇਪੀ ਸੈਕਸ਼ਨ, ਇਹ ਵੀ ਅਸੀਂ ਇੱਥੇ ਫਿਜ਼ੀਓਥੈਰੇਪੀ ਦਾ ਸੈਕਸ਼ਨ ਇਹਦੇ 'ਚ ਇਨਕਲੂਡ ਕੀਤਾ ਹੋਇਆ ਇਹਨਾਂ ਨੂੰ। ਅਤੇ MRI CT Scan ਜੋ ਲੇ ਟੈਸਟ ਮਸ਼ੀਨਾਂ ਦੇ, ਅਜੇ ਅਸੀਂ ਬਾਹਰ ਜਿਹੜਾ ਐਗਰੀਮੈਂਟ ਕੀਤਾ ਹੋਇਆ, ਅਜੇ 2 ਮਹੀਨੇ ਵਾਸਤੇ ਉਹ ਅਸੀਂ ਬਾਹਰੋਂ ਕਰਾ ਰਹੇ ਹਾਂ, ਪਰ 1 ਜਨਵਰੀ ਤੋਂ ਸਤਿਗੁਰੂ ਕਿਰਪਾ ਕਰਨਗੇ ਅਸੀਂ ਇਨ ਹਾਊਸ MRI ਅਤੇ CT ਲੇਟੈਸਟ ਮਸ਼ੀਨ ਆ ਉਹ ਅਸੀਂ ਆਰਡਰ ਦੇ ਰਹੇ ਹਾਂ, ਅਤੇ ਉਹ ਜਲਦੀ ਇੱਥੇ ਲੱਗ ਜਾਣਗੀਆਂ। ਅਤੇ ਸਾਨੂੰ ਜਿੰਨਾ ਚਿਰ ਉਹ ਮਸ਼ੀਨਾਂ ਨਹੀਂ ਆਉਣਗੀਆਂ ਤਾਂ ਕਿ ਟੈਸਟ ਫਿਰ ਉਹ, ਅਸੀਂ ਅਜੇ 32 ਸੈਕਟਰ ਦੇ ਵਿੱਚ ਇੱਕ ਹੋਸਪਿਟਲ ਹੈ ਜਿਹਨਾਂ ਪ੍ਰਾਈਵੇਟ ਸੈਂਟਰ ਹੈ ਜਿਨ੍ਹਾਂ ਨੇ ਲੇਟੈਸਟ ਮਸ਼ੀਨਾਂ ਲਾਈਆਂ, ਉਹਨਾਂ ਨਾਲ ਅਸੀਂ ਐਗਰੀਮੈਂਟ ਕਰ ਲਿਆ। ਜਿੰਨਾ ਚਿਰ ਤੁਹਾਡੀਆਂ ਮਸ਼ੀਨਾਂ ਨਹੀਂ ਆਉਂਦੀਆਂ ਉਨਾ ਚਿਰ ਤੁਸੀਂ ਉਹਨਾਂ ਤੋਂ ਉੱਥੇ ਪੇਸ਼ੈਂਟ ਭੇਜੋਗੇ? ਉੱਥੇ ਪੇਸ਼ੈਂਟ ਸਿਰਫ MRI CT ਦੇ ਜਾਣਗੇ, ਔਰ ਸਾਡੇ ਰੇਟ 'ਤੇ 1313 'ਚ MRI ਅਤੇ CT Scan 313 ਤੋਂ ਆਰੰਭ ਹੋਏਗਾ, ਰੇਟਸ ਅਸੀਂ ਆਪਣੇ ਉਹਨਾਂ ਦੇ ਦੇਣਗੇ। ਉਹ ਐਗਰੀ ਕਰ ਗਏ ਨੇ ਤੁਹਾਡੇ ਰੇਟ 'ਤੇ? ਪ੍ਰੋਪਰ ਐਗਰੀਮੈਂਟ ਸਾਈਨ ਕੀਤਾ ਅਸੀਂ। ਉਹ ਮਤਲਬ ਕਿ ਉਹ ਵੀ ਇੱਕ ਤਰ੍ਹਾਂ ਦਾ ਲੋਕਾਂ ਨੂੰ ਬੈਨੀਫਿਟ ਮਿਲੇਗਾ, ਮਰੀਜ਼ਾਂ ਨੂੰ ਬੈਨੀਫਿਟ ਮਿਲੇਗਾ, ਜਿਹੜੇ MRI CT Scan ਦੇ ਬਹੁਤ ਪੈਸੇ ਲੱਗਦੇ, ਹਜ਼ਾਰਾਂ 'ਚ ਲੱਗਦੇ, ਉਹ ਵੀ ਕੁਛ। ਜਿਹੜਾ ਕਿ ਤੁਹਾਨੂੰ ਮੈਂ ਐਗਜ਼ਾਮਪਲ ਦਿਆਂ, ਜਿਹੜਾ MRI 3 ਟੈਕਸਲਾ ਮਸ਼ੀਨ ਆ ਜੋ ਵਰਲਡ ਦੀ ਲੇਟੈਸਟ ਮਸ਼ੀਨ ਇਸ ਟਾਈਮ ਚੱਲ ਰਹੀ, ਉਹਦੇ 'ਤੇ 5,000 ਰੁਪਏ ਤੋਂ ਉੱਤੇ ਦੀ MRI ਜਿਹੜੀ ਉਹ ਹੁੰਦੀ ਹੈ ਉੱਥੇ, ਉਹ ਵਾਲੀ MRI 5,000 ਵਾਲੀ ਅਸੀਂ 1313 ਰੁਪਏ 'ਚ ਐਕਸਟੈਂਡ ਕਰਾਂਗੇ, ਉਹ MRI ਉੱਥੇ ਹੋਏਗੀ। ਜਿਹੜੇ ਆ ਪੈਸੇ ਰੱਖੇ ਆ, ਇਹ ਮਤਲਬ ਕਿ ਆਪਾਂ ਇਹ ਮੰਨੀਏ ਕਿ ਨੋ ਪ੍ਰੋਫਿਟ ਨੋ ਲੋਸ ਵਾਲਾ ਰੇਟ ਆ? ਨਹੀਂ ਨਹੀਂ ਨਹੀਂ, ਇਹ ਨੋ ਪ੍ਰੋਫਿਟ ਨੋ ਲੋਸ ਨਹੀਂ ਜੀ, ਇਹ ਤਾਂ ਗੁਰੂ ਨਾਨਕ ਦੇ ਰੇਟ ਨੇ, ਇਹ ਕੋਸਟਿੰਗ ਤੋਂ ਵੀ ਇਹ ਸਮਝ ਲਓ ਵੀ ਅੱਧੇ ਰੇਟ ਨੇ। ਅੱਛਾ, ਕੋਸਟਿੰਗ ਤੋਂ ਵੀ ਅੱਧੇ ਨੇ? ਇਹ ਹਾਂ, ਇੱਕ ਸਾਡੇ ਅਸੀਂ ਇੱਥੇ ਡੈਂਟਲ ਦਾ ਵੀ ਜਿਹੜਾ ਇੱਥੇ ਪੂਰਾ ਸੈਟਅਪ ਇੱਕ ਲਾਇਆ, ਜਿਹਦੇ ਸਾਡੇ ਕੋਲ ਟੌਪ ਦੇ ਡੈਂਟਲ ਦੇ ਜੋ ਸਪੈਸ਼ਲਿਸਟ ਆਉਂਦੇ ਨੇ, ਜਿਹਦੇ 'ਚ ਸਾਰਾ ਕੰਮ ਜਿਹੜਾ ਇਮਪਲਾਂਟਸ ਤੱਕ ਉਹ, ਅਤੇ ਬਾਕੀ ਸਾਰਾ ਜਿਹੜਾ ਕੰਮ ਇਨ ਹਾਊਸ ਅਸੀਂ ਜਿਹੜਾ ਇੱਥੇ ਅਦਾ ਕਰਦੇ। ਡੈਂਟਲ ਵਾਲਾ ਮੈਂ ਕਹਿੰਦਾ ਇੱਕ ਵਾਰੀ ਆਪਣੇ ਕੈਮਰਾਮੈਨ ਨੂੰ ਦਿਖਾ ਵੀ ਦੇਵੇ। ਹਾਂ, ਡੈਂਟਲ ਦੀਆਂ 2 ਚੇਅਰਾਂ ਲਗਾਈਆਂ ਹੋਈਆਂ? 2 ਚੇਅਰਸ ਲੱਗੀਆਂ ਨੇ, ਔਰ ਲੇਟੈਸਟ ਇਕਿਊਪਮੈਂਟ ਸਾਰਾ ਕੁਝ, ਸਕੈਨਿੰਗਸ ਵਗੈਰਾ ਅੰਦਰ ਨੇ, ਔਰ 6 MDS ਡਾਕਟਰ ਦੀ ਟੀਮ ਜਿਹੜੀ ਹੈ ਉਹ ਇੱਥੇ। ਹਾਂਜੀ ਹਾਂਜੀ, ਜਿਹਦੇ 'ਚ ਰੂਟ ਕਨਾਲ, ਉਸ ਤੋਂ ਬਾਅਦ ਕਰਾਊਨਸ ਵਗੈਰਾ ਲੱਗਣੇ, ਓਰਲ ਸਰਜਰੀ, ਸਾਰੇ ਡਾਕਟਰਾਂ ਦੇ ਟਾਈਮਿੰਗਸ ਨੇ, ਹਫ਼ਤੇ 3-3, 4-4 ਦਿਨ ਆ ਕੇ ਅਪੁਆਇੰਟਮੈਂਟ 'ਤੇ ਅਸੀਂ ਕਰਦੇ। ਓਕੇ, ਅਤੇ ਇਸਦੇ ਕੀ ਚਾਰਜਿਸ ਵਗੈਰਾ ਹੈਗੇ ਆ?
ਇਹਨਾਂ ਦੇ ਜਿਹੜੇ ਡੈਂਟਲ ਦੇ ਇਹ ਮਾਰਕੀਟ ਤੋਂ ਬਹੁਤ ਜ਼ਿਆਦਾ ਘੱਟ ਰੇਟ 'ਤੇ ਅਸੀਂ ਇਹਨਾਂ 'ਤੇ ਕੀਤਾ ਹੋਇਆ ਇਹ ਮਤਲਬ ਕੋਸਟਿੂਮ ਤੋਂ ਵੀ ਥੱਲੇ ਇਹਨਾਂ ਦੇ ਚਾਰਜ ਸਭਰਵਾਲ ਜੀ ਇੱਕ ਗੱਲ ਸਮਝ ਨਹੀਂ ਆਉਂਦੀ ਪ੍ਰਾਈਵੇਟ ਸੈਕਟਰ 'ਚ ਸਾਰੇ ਲੋਕਾਂ ਨੂੰ ਪਤਾ ਲੁੱਟ ਮੱਚੀ ਹੋਈ ਹੈ ਹੈਲਥ ਦੇ ਨਾਂ 'ਤੇ ਬਹੁਤ ਮਤਲਬ ਕਿ ਬੁਰਾ ਹਾਲ ਹੈ ਅਤੇ ਉੱਥੇ ਤੁਸੀਂ ਇਹ ਕਿੱਦਾਂ ਮਤਲਬ ਪੋਸੀਬਲ ਹੈ ਤੁਸੀਂ ਹਰ ਚੀਜ਼ ਇੱਕ ਤਾਂ ਸਸਤੀ ਮਤਲਬ ਤੁਸੀਂ ਜਿੱਦਾਂ ਦਾਅਵਾ ਕਰ ਰਹੇ ਹੋ ਵੀ ਜਿੰਨੀ ਰੇਟ 'ਤੇ ਤੁਹਾਨੂੰ ਪੈਂਦੀ ਹੈ ਤੁਸੀਂ ਉਸ ਤੋਂ ਵੀ ਘੱਟ ਰੇਟ 'ਤੇ ਲੋਕਾਂ ਤੋਂ ਸਰਵ ਲੈ ਕੇ ਸਰਵਿਸ ਪ੍ਰੋਵਾਈਡ ਕਰ ਰਹੇ ਹੋ ਇੰਨੇ ਇੰਨੀ ਤੁਸੀਂ ਦਵਾਈਆਂ ਵੀ ਜਿਹੜੀਆਂ 13 ਰੁਪਏ 'ਚ ਪਰ ਡੇ ਦੇ ਰਹੋ ਇਹ ਕਿੱਦਾਂ ਪੋਸੀਬਲ ਹੈ ਐਕਚੁਲੀ ਇਹ ਵਿਜ਼ਨ ਵੀ ਸੇਵਾ ਵੀ ਧੰਨ ਗੁਰੂ ਨਾਨਕ ਸਾਹਿਬ ਨੇ ਬਖਸ਼ੀ ਹੈ ਔਰ ਇਸ ਤੋਂ ਪਹਿਲਾਂ ਵੀ ਆਪ ਜੀ ਨੇ ਦੇਖਿਆ ਹੋਏਗਾ ਜੀ 18 ਸੈਕਟਰ 'ਚ ਦੁਨੀਆ ਦਾ ਇੱਕ ਪਹਿਲਾ ਹੋਸਪਿਟਲ ਅੱਖਾਂ ਦਾ ਸ਼ੁਰੂ ਹੋਇਆ ਸੀ ਜਿਹਦਾ ਨਾਂ ਹੀ ਅੱਖਾਂ ਦਾ ਲੰਗਰ ਹੈ ਅੱਖਾਂ ਦੇ ਪ੍ਰਸ਼ਨਾਂ ਦਾ ਲੰਗਰ ਹੈ ਉਹ 2.5 ਸਾਲ ਦੇ ਵਿੱਚ ਉੱਥੇ 4 ਲੱਖ ਤੋਂ ਉੱਤੇ ਸੰਗਤਾਂ ਜਿਹੜੀਆਂ ਅੱਖਾਂ ਦੇ ਇਲਾਜ ਅਤੇ ਪ੍ਰਸ਼ਨ ਉੱਥੇ ਕਰਾ ਚੁੱਕੀਆਂ ਨੇ ਗੁਰੂ ਨਾਨਕ ਸਾਹਿਬ ਦੀ ਇੰਨੀ ਬਖਸ਼ਿਸ਼ ਹੈ ਇੰਨੀਆਂ ਸੰਗਤਾਂ ਸਾਡੇ ਨਾਲ ਹੁਣ ਜੁੜ ਗਈਆਂ ਨੇ ਕਿਉਂਕਿ ਇਹ ਫਾਈਨੈਂਸ਼ੀਅਲ ਪਾਰਟ ਅਤੇ ਗੁਰੂ ਸਾਹਿਬ ਨੇ ਸਾਨੂੰ ਕਿਹਾ ਤੁਸੀਂ ਇਹ ਨਹੀਂ ਸੋਚਣਾ ਤੁਸੀਂ ਸਿਰਫ ਸੇਵਾ ਬਾਰੇ ਸੋਚਣਾ ਔਰ ਜਿੰਨਾ ਵੀ ਇੱਥੇ ਹੋਏਗੀ ਅਤੇ ਕਮੀ ਕਿਸੇ ਚੀਜ਼ ਨਹੀਂ ਆਏਗੀ ਪੂਰੀ ਦੁਨੀਆ ਗੁਰੂ ਸਾਹਿਬ ਕਹਿੰਦੇ ਮੈਂ ਅਸੀਂ ਤੁਹਾਡੀ ਪਿੱਠ 'ਤੇ ਖੜੀ ਕਰ ਦਾਂਗੇ ਜੋ ਵੀ ਇਕਿਊਪਮੈਂਟ ਸੋਚੋਗੇ ਜੋ ਵੀ ਟ੍ਰੀਟਮੈਂਟ ਸੋਚੋਗੇ ਗੁਰੂ ਸਾਹਿਬ ਕਹਿੰਦੇ ਤੁਹਾਡੇ ਸੋਚਣ ਤੋਂ ਪਹਿਲੇ ਤੁਹਾਡੇ ਕੋਲ ਇੱਥੇ ਪਹੁੰਚਾ ਦੇ ਮਤਲਬ ਕਿ ਤੁਸੀਂ ਜਿਹੜੀ ਇਹ ਸੇਵਾ ਸ਼ੁਰੂ ਕੀਤੀ ਆ ਤੁਹਾਨੂੰ ਲੱਗਦਾ ਹੈ ਵੀ ਲੋਕਾਂ ਦਾ ਜਿਹੜਾ ਰਿਸਪੋਂਸ ਹੈ ਉਹ ਵੀ ਤੁਹਾਡੇ ਮੁਤਾਬਿਕ ਆਏਗਾ ਅੱਛਾ ਆਏਗਾ ਔਰ ਲੋਕ ਹਾਲਾਂਕਿ ਇਲਾਜ ਵੀ ਕਰਾਉਣਗੇ ਦੂਜੇ ਪਾਸੇ ਸੇਵਾ ਕਰਨ ਵਾਲੇ ਵੀ ਲੋਕ ਜਿਹੜੇ ਆ ਇੱਥੇ ਆਉਣਗੇ ਵੀਰ ਜੀ ਅੱਜ ਸਵੇਰੇ ਹੀ ਇਹ ਆਰੰਭਤਾ ਹੋਈ ਹੈ ਔਰ ਮੈਨੂੰ ਤਕਰੀਬਨ 100 ਤੋਂ ਉੱਤੇ ਫੋਨ ਸੰਗਤਾਂ ਦੇ ਮੈਨੂੰ ਹੁਣ ਤੱਕ ਵਧਾਈ ਦੇਣ ਦੇ ਆ ਗਏ ਆ ਵੀ ਵਾਹ ਮਹਾਰਾਜ ਨੇ ਇਤਨੀ ਵੱਡੀ ਸੋਚ ਆਪ ਜੀ ਨੂੰ ਬਖਸ਼ੀ ਹੈ ਔਰ ਮੈਂ ਤੁਹਾਡੇ ਨਾਲ ਸਾਂਝਾ ਕਰਾਂ ਸਵੇਰ ਦੇ 2 ਪਰਿਵਾਰ ਜਿਹੜੇ ਸਾਡੇ ਨਾਲ ਬੜੇ ਤੇ ਜੁੜੇ ਨੇ ਉਹ ਇੱਥੇ ਸਪੈਸ਼ਲ ਦਰਸ਼ਨ ਇਹ ਜਗ੍ਹਾ ਜਿਹੜੀ ਅਸੀਂ ਹਸਪਤਾਲ ਨਹੀਂ ਇਹ ਗੁਰਦੁਆਰੇ ਤੋਂ ਉੱਤੇ ਮੰਨਦੇ ਹਾਂ ਇਸ ਜਗ੍ਹਾ ਦੇ ਦਰਸ਼ਨ ਕਰਨ ਆਏ ਮਿਠਾਈ ਦੇ ਡੱਬੇ ਲਿਆਏ ਅਤੇ 13-13 ਹਜ਼ਾਰ ਰੁਪਏ ਲਿਫਾਫੇ 'ਚ ਪਾ ਕੇ ਲਿਆਏ ਵੀ ਵੀਰ ਜੀ ਇਹ ਲੰਗਰਾਂ ਦੇ 'ਚ ਸਾਡੀ ਸੇਵਾ ਜਿਹੜੀ ਹੈ ਇਹ ਸਾਡੇ 'ਚ ਪਾਓ ਇਹ ਸੀਗੇ ਸਭਰਵਾਲ ਜੀ ਜਿਨ੍ਹਾਂ ਦਾ ਕਹਿਣਾ ਹੈ ਵੀ ਇਹਨਾਂ ਨੇ ਜਿਹੜਾ ਇਹ ਹੋਸਪਿਟਲ ਬਣਾਇਆ ਮਿਸ਼ਨ ਹੋਸਪਿਟਲ ਜਿਹੜਾ ਬਣਾਇਆ ਇੱਥੇ ਫ੍ਰੀ ਸੇਵਾ ਕਰ ਰਹੇ ਨੇ ਸਸਤੇ ਰੇਟ 'ਤੇ ਸੇਵਾ ਕਰ ਰਹੇ ਨੇ ਅਤੇ ਇਹਨਾਂ ਦਾ ਕਹਿਣਾ ਜਿਹੜੇ ਮਰੀਜ਼ ਆ ਉਹ ਤਾਂ ਆ ਹੀ ਰਹੇ ਆ ਲੋਕ ਆਪਣੀ ਜੇਬ 'ਚੋਂ ਜਿਨ੍ਹਾਂ ਦੇ ਪਰਿਵਾਰ 'ਚ ਕੋਈ ਮਰੀਜ਼ ਨਹੀਂ ਹੈ ਉਹ ਜਿਸ ਟਾਈਮ ਉਹਨਾਂ ਨੂੰ ਪਤਾ ਚੱਲਿਆ ਵੀ ਇੱਥੇ ਮਿਸ਼ਨ ਹੋਸਪਿਟਲ ਖੁੱਲ੍ਹਿਆ ਔਰ ਲੋਕਾਂ ਦੀ ਸੇਵਾ ਕਰਨ ਲਈ ਖੁੱਲ੍ਹਿਆ 13 ਰੁਪਏ 'ਚ ਦਵਾਈ ਦਿੱਤੀ ਜਾ ਰਹੀ ਹੈ ਬੜੇ ਘੱਟ ਰੇਟ 'ਚ ਟੈਸਟ ਵਗੈਰਾ ਹੋ ਰਹੇ ਆ ਜਿਸ ਦੇ ਕਰਕੇ ਵੀ ਕਿਸੇ ਤਰ੍ਹਾਂ ਇਹ ਹੋਸਪਿਟਲ ਚੱਲਦਾ ਰਹੇ ਅਤੇ ਜਦੋਂ ਲੋਕਾਂ ਨੂੰ ਇਹ ਗੱਲ ਪਤਾ ਚੱਲੀ ਲੋਕ ਆਪਣੀ ਜੇਬ 'ਚੋਂ ਪੈਸੇ ਇੱਥੇ ਦੇ ਕੇ ਜਾ ਰਹੇ ਆ ਔਰ ਬਗੈਰ ਕੋਈ ਸੇਵਾ ਲਿੱਤੇ ਕੋਈ ਸੇਵਾ ਨਹੀਂ ਲੈ ਰਹੇ ਕਿਸੇ ਡਾਕਟਰ ਨੂੰ ਉਹਨਾਂ ਨੇ ਚੈੱਕਅਪ ਨਹੀਂ ਕਰਾਇਆ ਕੋਈ ਉਹਨਾਂ ਨੇ ਟੈਸਟ ਨਹੀਂ ਕਰਾਇਆ ਬਗੈਰ ਉਸਦੇ ਉਹ ਇੱਥੇ ਆ ਰਹੇ ਨੇ ਔਰ ਸਭਰਵਾਲ ਜੀ ਨੂੰ ਪੈਸੇ ਦੇ ਕੇ ਜਾ ਰਹੇ ਨੇ ਤਾਂ ਕਿ ਜਿਹੜੀ ਇਹ ਸੇਵਾ ਜਿਹੜੀ ਇਹਨਾਂ ਨੇ ਜਿਹੜਾ ਇਹ ਕੰਸੈਪਟ ਲੈ ਕੇ ਚੱਲੇ ਨੇ ਇਹ ਕੰਟੀਨਿਊ ਚੱਲਦਾ ਰਹੇ ਪਰ ਇਹ ਗੱਲ ਸਮਝ ਨਹੀਂ ਆ ਰਹੀ ਦੂਜੇ ਪਾਸੇ ਦੇਸ਼ 'ਚ ਅਸੀਂ ਬਹੁਤ ਇਹੋ ਜਿਹੀਆਂ ਖਬਰਾਂ ਅਸੀਂ ਵੀ ਸੁਣੀਆਂ ਹੋਣਗੀਆਂ ਦੇਖੀਆਂ ਹੋਣਗੀਆਂ ਕਈਆਂ ਨਾਲ ਇਹੋ ਜਿਹੇ ਹਾਦਸੇ ਵੀ ਹੋਏ ਆ ਵੀ ਡਾਕਟਰੀ ਜਾਂ ਮਤਲਬ ਕਿ ਇਲਾਜ ਦੇ ਨਾਮ 'ਤੇ ਲੁੱਟ ਮੱਚੀ ਹੋਈ ਆ ਉਸ ਜਿੱਥੇ ਇਹੋ ਜਿਹੇ ਲੋਕ ਵੀ ਹੈਗੇ ਆ ਲੁੱਟ ਮਚਾ ਉੱਥੇ ਸਭਰਵਾਲ ਜਿਹੇ ਜਿਹੇ ਵੀ ਲੋਕ ਹੈਗੇ ਨੇ ਜਿਹੜੇ ਕਿ ਲੋਕਾਂ ਦੀ ਸੇਵਾ ਕਰ ਰਹੇ ਨੇ ਔਰ ਅਸੀਂ ਆਪ ਚਾਹੁੰਦੇ ਹਾਂ ਵੀ ਇਸ ਤਰ੍ਹਾਂ ਦੇ ਜਿਹੜੇ ਲੋਕ ਹੈ ਉਹ ਅੱਗੇ ਆਉਣ ਔਰ ਜਿਹੜਾ ਇਹ ਪੇਸ਼ਾ ਡਾਕਟਰੀ ਜਿਹੜਾ ਪੇਸ਼ਾ ਭਗਵਾਨ ਤੋਂ ਬਾਅਦ ਦੂਜਾ ਰੂਪ ਮੰਨਿਆ ਜਾਂਦਾ ਸੀ ਇਹਨੂੰ ਬੜਾਵਾ ਮਿਲੇ ਔਰ ਲੋਕਾਂ ਨੂੰ ਜਿਹੜਾ ਇਲਾਜ ਸਸਤੇ ਰੇਟ 'ਤੇ ਮਿਲ ਸਕੇ ਮੈਂ ਦਿਨੇਸ਼ ਗੋਇਲ ਕੈਮਰਾਮੈਨ ਪ੍ਰਵੀਨ ਪਾਂਡੇ ਦੇ ਨਾਲ ਦੈਨਿਕ ਸਵੇਰਾ ਟੀਵੀ ਲਈ ਚੰਡੀਗੜ੍ਹ ਤੋਂ ਕਿਆ ਹੈ ਪਰੇਸ਼ਾਨ ਕਿਆ ਆਪਕੀ ਸਮੱਸਿਆ ਕਾ ਹੱਲ ਨਹੀਂ ਹੋ ਪਾ ਰਹਾ ਤੋਂ ਨਿਰਾਸ਼ ਨਾ ਹੋ 17 ਵਾਰ ਗੋਲਡ ਮੈਡਲਿਸਟ ਮੀਆਰ ਰਫੀਕ ਮੁਹੰਮਦ ਜਿਨਕੇ ਪਾਸ ਹੈ ਆਪਕੀ ਹਰ ਸਮੱਸਿਆ ਕਾ ਹੱਲ ਚਾਹੇ ਵੋ ਬਿਜ਼ਨਸ ਸੇ ਰਿਲੇਟਡ ਹੋ ਯਾ ਫਿਰ ਹੋ ਕਰੀਅਰ ਸੇ ਰਿਲੇਟਡ ਯਾ ਫਿਰ ਹੋ ਲਵ ਰਿਲੇਸ਼ਨਸ਼ਿਪ ਆਪਕੀ ਸਮੱਸਿਆ ਕਾ ਹੱਲ ਹੋਗਾ 31 ਖੰਡੋ ਮੇ ਫਿਰ ਦੇਰ ਕਿਸ ਬਾਤ ਕੀ ਸਕਰੀਨਸ ਪੇ ਦੀਏ ਗਏ ਨੰਬਰਸ ਕੇ ਉੱਪਰ ਕਾਲ ਕਰੋ ਔਰ ਆਪਣੀ ਸਮੱਸਿਆ ਕਾ ਹੱਲ ਜਲਦ ਸੇ ਜਲਦ ਪਾਏ ਦੇਸ਼ ਦੁਨੀਆ ਦੀ ਹਰ ਵੱਡੀ ਖਬਰ ਲਈ ਹੁਣੇ ਡਾਊਨਲੋਡ ਕਰੋ ਨੰਬਰ 1 ਨਿਊਜ਼ ਐਪ ਦੈਨਿਕ ਸਵੇਰਾ ਟਾਈਮਸ